500 रुपया नोट कर लियो जी। करम सिंह कामरेड काम शुरू किया जी, गिंदे मान ने शुरुआत की 7100 रुपया अनाउंस करवाया गिंदे मान ने आने वाले टूरनामेंट वास्ते। उस तो बाद ए जिहड़ी लिस्ट आ वड्डी हुंदी जा रही है। बल्ले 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 जिहड़े वीर आउंदे टूरनामेंट लई जिन्हां दी माया रहिंदी है लिखाउण कन्नी उह लिखा देण। धन्नवाद आ सारे दानी सज्जणां दा। मूव स्प्रे डॉक्टर गगनदीप नूं बेनती आ, उह पहुंच दी कर देण ग्राउंड दे विच। हेलो इधर ले। हाँ जी हाँ जी अब्बा जी, लाइट मैं कहना सी सामने किसी व्हीकल की चल रही है वो कृपा करके बंद कर लेंदे। सामने कोई कार की लाइट चलती है वो बंद कर लो कृपा करके। पहला भी बोलिया गया सी जसवीर की वो गड्डी है वो लाइट बंद कर लैन। इधरले पासे खेड मैदान विच कबड्डी पाउण दी वादा होया। बाजा मलण दी धरती दा बतौर याफी पर रेड पाउण दा देखो स्टाइल बाजे दा। ए बल्ले बल्ले बाजा मलण आहा वाह सोहणिया। ए आ बाजा मलण, इह जिहा रेडर नहीं दुनिया ते पैदा होया जिहड़ा बाजे ने ना ढाया होवे। हर एक रेडर नूं जफे लाया है बाजे मलण ने। वाह जी वाह, क्या बात है, बहुत वधिया। लाओ खेड मैदान दे उच्च अगली कबड्डी पाउंदा होया। उधरले पासे अगलियां टीमां तैयार ने जी, दोनों मैदान दे उच्च देख रहे हैं भी पंज ग्राई। पर इधरले पासे गभरू निम्मा करदा पूरी कोशिश पर सामने हरजीत फकर झंडे वाला पॉइंट लैके अपने पाले इस वेले कंक का वाधा करदा होया। बड़ा वधिया मैच कबड्डी का, अज चौथा ये टूरनामेंट है। एक बार मैं टूरनामेंट कमेटी का फिर धन्यवाद करदा जिन्होंने रल के अपने घर के काम छड़े मेहनत करी अज उहदा फल मिल रहा है। बड़ी दूर दूर तक जाके टीमों को सद्दा दिता। आ देखो स्टार खिलाड़ी इस धरती से पहुंचे हुए है, सारे प्लेयर नामी ने। आ देखो भूंदर वाला, ए बल्ले बल्ले वाह सोहणिया। एक पासे गोरा बहुत सोहना पॉइंट लैके अपने पाले वापस मुड़ता हुआ एक अंक का वादा किया इस नौजवान ने। हाँ जी, तो प्रबंधकों को बेनती है जी 5-7 कप चाह दे जरूर पहुंचते कर देन। हाँ जी वीरे, चाह भेज दो ग्राउंड च रैफरी साहबान वास्ते, बई छेरे वास्ते भी। हाँ जी मैच तो बाद ही एक गगन डॉक्टर भाई किराए वास्ते बाहर मिलो अपना बैठे। जोगन संधु जी नंदगढ़ उन्हां वालों भी 1100 रुपए की मैक सहायता होनी आउंदे टूरनामेंट के लिए। सारे दानी सज्जना का बहुत बहुत धन्यवाद कि अन धन की तोट रहे ना भरते रहन भंडारे। कुड़ियां चिड़िया मंगल गावन लाउण कविशर खाड़े, जे तू बख्शे वड्याइया लगते रहन खुशी दे मेले, मिलदियां रहन वधाइया। अज समुचा नगर वधाई दे पात्र है। इधरले पासे मलण वाला बाजा पर दूजे पासे बलदेव झंडे वालिया। कबड्डी कबड्डी हो गई है, एक पासे बाजा दूजे पासे बलदेव, दोनों जाफी स्टार ने। दो कबड्डियां पाइया, दोने पॉइंट लैके आ गया। यह सही गल आ दर्शन सिंह जी, ये टिमरी है दोनों पास्यों चढ़ जाती है, नाले जफे वाले पास्यों ते नाले रेड वाले पास्यों। चल आ गोरा कबड्डी पाउण। हाँ जी हाँ जी भाई शेरे, असी दस दिए इसे तरह असी एक टूरनामेंट फरवरी मार्च फुटबॉल का भी कराई दा, जिदे च उस भी साढ़े NRI वीरां दा वधिया से योगदान हुंदा। ते असी धन्नवादी हाँ सारे नगर के, उहदे च भी वध चढ़ के सहयोग दिंदे आ इह। ते इसे तरह कबड्डी का जो टूरनामेंट है इस भी साढ़े NRI वीरां दा हैप्पी मान दा हैरी मान दा और खासकर विशेष योगदान जो बॉबी मान आस्ट्रेलिया वाले है, बहुत वड्डा योगदान है उन्होंने। चलते मैच के पॉइंट इस वे पंज ग्राई कलां दे 11 पॉइंट के 15.5 पॉइंट फकर झंडा बी टीम जेतू है। हुण मैच देखांगे भी कल कलां ते खारा
ਬੜਾ ਵਧੀਆ ਮੈਚ। ਉਧਰਲੇ ਪਾਸੇ ਭਾਗੂ ਵਾਲੇ ਰਮਾਣਾ ਪਰਿਵਾਰ ਜੀ ਜਿਨ੍ਹਾਂ ਦਾ ਵੱਡਾ ਸਹਿਯੋਗ ਹੈ ਇਸ ਕਬੱਡੀ ਟੂਰਨਾਮੈਂਟ 'ਤੇ, ਉਹਨਾਂ ਨੂੰ ਬੇਨਤੀ ਕਰਦਾ ਕਿਰਪਾ ਕਰਕੇ ਉਹ ਸਟੇਜ 'ਤੇ ਆ ਜਾਣ। ਰਮਾਣਾ ਪਰਿਵਾਰ ਜੀ ਨੂੰ ਬੇਨਤੀ, ਉਹ ਕਿਰਪਾ ਕਰਕੇ ਸਟੇਜ 'ਤੇ ਆ ਜਾਣ। ਸਾਈਡਾਂ ਇੱਕ ਵਾਰੀ ਨੋਟ ਕਰ ਲਓ, ਜੋ ਟੀਮ ਪਿੰਡ ਵਾਲੇ ਪਾਸੇ ਉਹ ਘੱਲ ਕਲਾਂ ਦੀ ਹੈ, ਔਰ ਦੂਸਰੇ ਪਾਸੇ ਉਹ ਟੀਮ ਇਸ ਵੇਲੇ ਖਾਰੇ ਦੀ ਸ਼ਾੜਕ ਵਾਲੇ ਪਾਸੇ ਹੈ। ਘੱਲ ਕਲਾਂ ਦੀ ਟੀਮ ਪਿੰਡ ਵਾਲੇ ਪਾਸੇ ਅਤੇ ਖਾਰੇ ਦੀ ਟੀਮ ਆ ਸ਼ਾੜਕ ਵਾਲੇ ਪਾਸੇ। ਪਹਿਲੀ ਕਬੱਡੀ ਆਹ ਗੱਭਰੂ ਦੇਖਦੇ ਹਾਂ ਵੀ ਬਹੁਤ ਵਧੀਆ ਇਸ ਵੇਲੇ ਸ਼ੇਰਾ ਸਨੇਰ ਵਾਲਾ ਪੁਆਇੰਟ ਲੈ ਕੇ ਆਪਣੇ ਪਾਲੇ ਵਾਪਸ ਆਉਂਦਾ ਹੋਇਆ। ਠੀਕ ਹੈ ਜੀ, ਹਾਂਜੀ ਫੈਸਲਾ ਰੈਫਰੀ ਦਾ ਹੀ ਅੰਤਮ ਹੋਊਗਾ ਜੀ। ਰੈਫਰੀ ਸਾਹਿਬਾਨ ਬਹੁਤ ਸੁਲਝੇ ਹੋਏ ਆ। ਅੰਪਾਇਰ ਦਾ ਫੈਸਲਾ ਅੰਤਮ ਹੈ, ਕਿਰਪਾ ਕਰਕੇ ਪਲੇਅਰ ਬਹਿਸ ਨਾ ਕਰਨ। ਇਧਰਲੇ ਪਾਸੇ ਸੋਨਾ ਘੱਲਾਂ ਵਾਲਾ ਖੇਡ ਮੈਦਾਨ ਦੇ ਵਿੱਚ ਮਾਰ ਤਕੜਾ ਜੱਫਾ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ। ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਅਗਲੀਆਂ ਟੀਮਾਂ ਨੂੰ ਬੇਨਤੀ ਹੈ ਜੀ, ਭਲੂਰ ਅਤੇ ਅਰਨੀ ਵਾਲਾ ਵਜ਼ੀਰਾ ਇਹ ਟੀਮਾਂ ਆ ਜਾਣ। ਗੁਰੂ ਸਰ ਅਤੇ ਜੰਗੀ ਹਨ, ਲਓ ਸ਼ੇਰਾ ਸਨੇਰ ਵਾਲਾ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ। ਉਧਰਲੇ ਪਾਸੇ ਚਾਰ ਸਟਾਪਰ ਨੇ ਉਡੀਕਦੇ ਹੋਏ, ਸ਼ਕਤੀਮਾਨ ਖਾਰਾ ਵੱਡਾ ਤਜਰਬਾ ਹੈ ਖੇਡ ਕਬੱਡੀ ਦਾ, ਪਰ ਦੂਸਰੇ ਪਾਸੇ ਵਿੱਕੀ ਵਰਗੇ ਨੌਜਵਾਨ ਹੈ।
ਇਹ ਆ ਰਾਮ ਖਰ ਦੀ ਧਰਤੀ ਦਾ ਜਦੋਂ ਕਹਿੰਦੇ ਵੀ ਰਾਣੀਵਾਲ ਘੋਨੀ ਦੇ ਪਿੰਡ ਮੈਚ ਹੋਇਆ ਤੇ ਫੱਕਰ ਝੰਡੇ ਨਾਲ ਮੈਚ ਹੋਇਆ ਇਹ ਖਾਰੇ ਦੀ ਟੀਮ ਦਾ ਤੇ ਰਾਮ ਖਾਰੇ ਨੇ ਲਾਸਟ ਜਫਾ ਕਰਮੇ ਸਰਪੰਚ ਨੂੰ ਲਾ ਕੇ ਅੱਧੇ ਪੁਆਇੰਟ ਤੇ ਜਿੱਤ ਪ੍ਰਾਪਤ ਕੀਤੀ। ਲਓ ਖੇਡ ਮੈਦਾਨ ਵਿੱਚ ਇਧਰਲੇ ਪਾਸੇ ਲੱਖਾ ਖਾਰੇ ਵਾਲਾ ਕਬੱਡੀ ਪਾਉਂਦਾ ਹੋਇਆ ਔਰ ਦੂਸਰੇ ਪਾਸੇ ਲੱਡੂ ਹੁਣੀ, ਇੱਕ ਪਾਸੇ ਮੈਂ ਦੇਖਦਾ ਵੀ ਲੱਖਾ ਆਹ ਦੇਖੋ ਇਹ ਲੱਡੂ ਦੱਸੋ ਜੀ ਪੁਆਇੰਟ ਪੁਆਇੰਟ ਰੇਡਰ ਦੇ ਖਾਤੇ ਹੈ ਪੁਆਇੰਟ ਰੇਡਰ ਦਾ। ਦੀਪਾ ਖਾਈ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਇੱਕ ਭਾਈ ਰੁਪਏ ਦੀ ਧਰਤੀ ਦਾ ਦੀਪਾ ਆਹ ਦੇਖੋ ਇੱਕ ਹਿੰਮਤਪੁਰੇ ਦਾ ਦੀਪ ਜੰਬੋ ਜੱਟ ਪਰ ਦੀਪਾ ਖਾਈ ਵਾਲੇ ਦੀ ਕਬੱਡੀ ਵਿੱਕੀ ਖਾਰੇ ਦੀ ਧਰਤੀ ਦਾ ਇਸ ਸਮੇਂ ਪੁਆਇੰਟ ਲੈ ਕੇ ਬਹੁਤ ਵਧੀਆ ਅੰਕ ਦੀਪਾ ਖਾਈ ਵਾਲਾ ਆਪਣੀ ਟੀਮ ਦੇ ਹਿੱਸੇ ਇੱਕ ਪੁਆਇੰਟ ਦਾ ਵਾਧਾ ਕਰਦਾ ਹੋਇਆ ਅਮਨ ਚੱਲਿਆ ਕਬੱਡੀ ਪਾਉਣ ਸਰਾਵਾਂ ਦੀ ਧਰਤੀ ਦਾ ਅਮਨ ਸਰਾਵਾਂ ਵਾਲੀ ਦੀ ਪਾਈ ਹੋਈ ਰੇਡ। ਉਧਰਲੇ ਪਾਸੇ ਕਬੱਡੀ ਦਾ ਸਟਾਰ ਅੰਬੂ ਘੱਲ ਕਲਾਂ ਦੀ ਧਰਤੀ ਦਾ ਉਹਦੇ ਨਾਲ ਸੋਨੇ ਹੁਣੀ ਲੱਖੇ ਹੁਣੀ ਤੇ ਲੱਡੂ ਵਰਗੇ ਚਾਰ ਸਟਾਪਰ ਨੇ ਪਰ ਪੁਆਇੰਟ ਇਸ ਵੇਲੇ ਅਮਨ ਸਰਾਵਾਂ ਦੀ ਧਰਤੀ ਦਾ ਡਬਲ ਟੱਚ ਦਾ ਇਸ਼ਾਰਾ ਜਸਵੰਤ ਸਿੰਘ ਜੀ ਸਰਪੰਚ ਰੋੜੀ ਕਪੂਰਾ ਜਗਦੀਪ ਬਰਾੜ ਜੀ ਕਬੱਡੀ ਕੋਚ ਨਾਲ ਹੀ ਬਾਪੂ ਜੀ ਦਰਸ਼ਨ ਸਿੰਘ ਜੀ ਯੋਗਾਨੰਦ ਅਸ਼ੋਕ ਜੈਤੋ ਸੁਖਮੰਦਰ ਜੀ ਫਿੱਡੇ ਕਲਾਂ ਬਹੁਤ ਤੋਂ ਧੰਨਵਾਦ। ਉਧਰਲੇ ਪਾਸੇ ਸਾਡਾ ਵੀਰ ਭੁੱਲਰ ਲਾਈਟ ਐਂਡ ਸਾਊਂਡ ਸਰਵਿਸ ਭੁੱਲਰ ਦਾ ਧੰਨਵਾਦ ਹੈ ਬਹੁਤ ਵਧੀਆ ਪ੍ਰਬੰਧ ਕੀਤਾ ਗਾ ਲਾਈਟਾਂ ਦਾ ਸਾਊਂਡ ਬੜਾ ਵਧੀਆ ਪਰ ਦੂਸਰੇ ਪਾਸੇ ਇਹ ਕਬੱਡੀ ਕਬੱਡੀ ਹੋ ਗਈ ਹੈ ਇੱਥੇ ਰੱਖ ਵਾਹ ਬੱਬਰ ਸ਼ੇਰਾਂ ਦੀ ਟੱਕਰ ਹੈ ਮਾਰ ਦਿਓ ਤਾੜੀ ਖੇਡ ਮੈਦਾਨ ਦੇ ਵਿੱਚ ਵਾਹ ਇਹ ਸੋਹਣਿਆ ਇਹਨੂੰ ਕਹਿੰਦੇ ਆ ਜ਼ੋਰ ਤੇ ਜਵਾਨੀ ਹੁੰਦਾ ਉਮਰਾਂ ਦਾ ਖੇਡ ਜੀ ਇਹਦੇ ਵਿੱਚ ਹੁੰਦਾ ਕਹਿੰਦੇ ਸਾਹਨਾਂ ਵਾਲਾ ਭੇਡ ਜੀ ਭਰਾਵੋ ਇਹ ਜ਼ੋਰ ਜਵਾਨੀ ਦੀ ਗੱਲ ਹੈ ਕਈ ਵਾਰੀ ਮੇਰੇ ਵਰਗਾ ਲਾ ਕੇ ਲਾਹਣ ਦਾ ਪਊਆ ਐਵੇਂ ਬੁੜੀ ਦੇ ਮੰਜੇ ਤੋਂ ਦੀ ਗੇੜੇ ਦੇਈ ਜਾਊ ਬੇਬੇ ਸਾਰੇ ਪਿੰਡ ਦੇ ਫੱਟੇ ਚੱਕ ਦੂੰਗਾ ਇੱਥੇ ਪਤਾ ਲੱਗਦਾ ਕਬੱਡੀ ਦੇ ਮੈਦਾਨ ਦੇ ਵਿੱਚ ਛੋਟੀ ਉਮਰ ਹੈ ਭਾਰ ਥੋੜਾ ਕਬੱਡੀ ਪਾਉਂਦਾ ਹੋਇਆ ਲੱਖਾ ਖਾਰੇ ਵਾਲਾ ਅੰਬੂ ਘੱਲਾਂ ਦਾ ਇਹ ਕਬੱਡੀ ਦਾ ਸਟਾਰ ਇਹ ਬੱਲੇ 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 ਵਾਹ ਇਹ ਸੋਹਣਿਆ ਇਹ ਹੈ ਅੰਬੂ ਘੱਲਾਂ ਦੀ ਧਰਤੀ ਦਾ ਕਬੱਡੀ ਦਾ ਸੁਪਰ ਸਟਾਰ ਕਹਿਰਵਾਨ ਜਾਫੀ ਪਰ ਦੀਪਾ ਖਾਈ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਅਗਲੀਆਂ ਟੀਮਾਂ ਵੀ ਭਲੂਰ ਤੇ ਅਰਨੀ ਵਾਲਾ ਵਜ਼ੀਰਾ ਗਰਾਊਂਡ ਦੇ ਲਾਗੇ ਰਹਿਣ ਇਹ ਹੈ ਸ਼ਕਤੀ ਮਨ ਖਾਰਾ ਵਾਹ ਸੋਹਣਿਆ ਪਰ ਪੁਆਇੰਟ ਲੱਗੇ ਦੀਪਾ ਵਾਪਸ ਆਉਂਦਾ ਹੋਇਆ ਉਧਰਲੇ ਪਾਸੇ ਮੈਂ ਧੰਨਵਾਦ ਕਰਾਂ ਸਾਡੀ ਪ੍ਰਬੰਧਕ ਕਮੇਟੀ ਜੋ ਮੈਂਬਰ ਵੀਰ ਨੇ ਕਮੇਟੀ ਦੇ ਲਾਓ ਬੱਲੇ ਬੱਲੇ ਕਰਵਾਉਂਦਾ ਲੱਡੂ ਵਾਹ ਇਹ ਸੋਹਣਿਆ ਇਹ ਹੈ ਲੱਡੂ ਖੇਡ ਮੈਦਾਨ ਦੇ ਵਿੱਚ ਬਹੁਤ ਵਧੀਆ ਜੱਫਾ ਲਾ ਕੇ ਅੰਕ ਜੋੜਦਾ ਹੋਇਆ ਅੱਜ ਮਾਤਾ ਵਿਦਿਆ ਦੇਵੀ ਜੀ ਜੋ ਉਹਨਾਂ ਦੀ 41ਵੀਂ ਵਰਸੀ ਸਲਾਨਾ ਜੋੜ ਮੇਲਾ ਹੈ ਚੌਥਾ ਕਬੱਡੀ ਦਾ ਟੂਰਨਾਮੈਂਟ ਹੈ ਮੈਂ ਧੰਨਵਾਦ ਕਰਦਾ ਸਮੁੱਚੀ ਕਮੇਟੀ ਦਾ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬਾਈ ਮਿਲਵਰਤਨ ਸਿੰਘ ਗੁਰਵਾਜ ਸਿੰਘ ਡਾਕਟਰ ਗਗਨਦੀਪ ਸਿੰਘ ਔਰ ਸਾਡਾ ਵੀਰ ਪਰਮਜੀਤ ਸਿੰਘ ਮਨਜਿੰਦਰ ਸਿੰਘ ਬਿੱਟੂ ਮਾਨ ਜੀ ਗੁਰਵਿੰਦਰ ਸਿੰਘ ਜੀ ਨਵਦੀਪ ਸਿੰਘ ਜੀ ਗਗਨ ਮਾਨ ਗੁਰਲਾਲ ਜੀ ਮਾਨ ਨਰਿੰਦਰ ਕੁਮਾਰ ਜੀ ਸਤਪਾਲ ਜੀ ਗੁਰਪ੍ਰੀਤ ਸਿੰਘ ਜੀ ਧੰਨਵਾਦ ਹੈ ਨਾਲ ਹੀ ਸਾਡੇ ਐਨ ਆਰ ਆਈ ਵੀਰ ਬੌਬੀ ਮਾਨ ਔਰ ਸਾਡਾ ਵੀਰ ਹੈਪੀ ਮਾਨ ਕਾਸ਼ਦੀਪ ਹੈਰੀ ਜੀ ਮਾਨ ਗੁਰਲਾਭ ਜੀ ਗਾਭੂ ਸਾਰੇ ਵੀਰਾਂ ਦਾ ਧੰਨਵਾਦ ਆ ਆਹ ਦੇਖੋ ਮੈਦਾਨ ਦੇ ਵਿੱਚ ਸੋਨਾ ਘੱਲਾਂ ਦੀ ਧਰਤੀ ਦਾ ਪਰ ਪੁਆਇੰਟ ਲੈ ਕੇ ਆਪਣੇ ਪਾਲੇ ਖਾਰੇ ਵਾਲਾ ਇੱਕ ਅੰਕ ਦਾ ਇਸ ਸਮੇਂ ਵਾਧਾ ਕਰਦਾ ਹੋਇਆ ਇਹ ਆਸਾਨਾਂ ਦੇ ਪੇੜ ਜਿਨ੍ਹਾਂ ਨੇ ਮਿਹਨਤਾਂ ਕਰੀਆਂ ਅੱਜ ਉਹਨਾਂ ਦੇ ਮੁੱਲ ਪੈਂਦੇ ਆ ਇਹ ਮਿਹਨਤ ਦੀ ਗੱਲ ਆ ਦੋਸਤੋ ਜਿਨ੍ਹਾਂ ਨੇ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ ਅੱਜ ਜਵਾਨੀਆਂ ਲਿਸ਼ਕਦੀਆਂ ਹੈ ਸ਼ੇਰਾ ਕਬੱਡੀ ਪਾਉਂਦਾ ਹੋਇਆ ਉਧਰਲੇ ਪਾਸੇ ਵਿੱਕੀ ਖਾਰੇ ਦੀ ਧਰਤੀ ਦਾ ਲੈ ਵੀ ਵਿੱਕੀ ਨੌਜਵਾਨਾਂ ਕਰਦੇ ਦੋ ਹੱਥ ਇਸ ਖਿਡਾਰੀ ਦੇ ਨਾਲ ਅੱਜ ਮੈਦਾਨ ਦੇ ਵਿੱਚ ਪਤਾ ਲੱਗਣਾ ਅੱਜ ਬਾਂਦ ਦੇ ਕਬੱਡੀ ਕੱਪ ਦਾ ਇਤਿਹਾਸ ਹੈ ਇਹ ਆ ਰਾਮ ਖਾਰੇ ਦੀ ਧਰਤੀ ਦਾ ਪਰ ਸਾਹਮਣੇ ਸ਼ੇਰਾ ਪੁਆਇੰਟ ਲੈ ਕੇ ਆਪਣੇ ਪਾਲੇ ਵਾਪਸ ਆਉਂਦਾ ਹੋਇਆ ਉਧਰਲੇ ਪਾਸੇ ਸਾਡੇ ਪ੍ਰਸ਼ਾਸਨ ਦਾ ਪੰਜਾਬ ਪੁਲਿਸ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸੁਬਾਹ ਤੋਂ ਲੈ ਕੇ
ड्यूटियां दित्तियां ने जो पहला मेले दे विच हुण साडे इस कबड्डी दे मैदान दे विच मैं देख रहा है। तहे दिलों बहुत बहुत धन्नवाद करदा है। लाओ मैदान दे विच पाई हुई कबड्डी है उधरले पासे साडे दानी सज्जन ए हुण पता लगूगा अंबू कलां वाला लखा खारे वाला ए बल्ले बल्ले एक पासे खेड मैदान दे अंदर ए कबड्डी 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 धक्का मार के करो बार करता जिवें खंड पाट वाले करो शराबी नूं धक्का मार दे आ वाह सुणिया ए अंबू फैन ने मेरे इधरले पासे वीर अंबू कलां वाले दे ताड़ी मार के स्वागत किया बहुत बहुत धन्यवाद वीरां दा। चल भी शेरिया पा कबड्डी नौजवान इधरले पासे साढ़े वीर जगजीत सिंह जी चीता जो स्कोर दियां वड्डियां जिम्मेवारियां ने परमिंदर सिंह जी उन्हां वल्लों भी 11,000 रुपये की मैक सहायता गुरलाल सिंह जी उन्हां वल्लों 10,000 रुपया और हर भगवान सिंह जी गुरतेज सिंह जी साबका कबड्डी खिडारी उन्हां वल्लों भी 10,000 रुपया दिलवाग सिंह जी जो डॉक्टर गगनदीप जी उन्होंने वालों जो 10,000 रुपया त्रिलोचन सिंह जी सुखपाल सिंह जी पाला मान उन्हों वालों 6,500 रुपया स्वर्गवासी सुखमंदर सिंह जी फौजी उन्होंने परिवार के वालों भी 5,100 रुपया आया है। चरणजीत सिंह जी 5,100 रुपया शेरवाज सिंह जी एक्स सरपंच 5,100 रुपया नाली सुखपाल सिंह जी राज सुमीत सिंह जी 5,100 रुपया बहुत बहुत धन्यवाद सारे दानी सज्जनों का जो माता विद्या देवी चढ़ती कला बख्शे खजाने भरपूर रखे। अगलिया टीम जी तैयार हो जान भलूर ते अरनी वाला जो वजीर का मैच होना है। चल ओए सोनिया चलिया कबड्डी पाउन इधरले पासे खारे वाला लै भी सोनिया गल बखरी होनी है मैदान के अंदर एक पासे मैं देखना भी बहुत वधिया नवजोन की पाई हुई रेड अंबू कलां दा उहदे नाल सोने होनी लखे होनी ये आ लखा कलां की धरती का इस वेले करदा पूरी कोशिश खेड मैदान में लगता हुआ जोर ए बल्ले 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 कबड्डी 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 वाह जे कबड्डी का स्वाद है कि ललकारा मार के दस दो बहुत बहुत धन्यवाद है। हल्की सट महसूस करता बहुत सोहना मैच मैच की समाप्ति है जी। कल कलां की टीम इस मैच की जेतू टीम है खारे के पॉइंट रहे 5 कलां के पॉइंट रहे 15.5 ਵਧਾਈ ਦੇ ਪਾਤਰੋਂ ਹਾਂਜੀ ਹੈਲੋ ਹਾਂਜੀ ਅਸੀਂ ਧੰਨਵਾਦੀ ਆ ਬਾਈ ਸੁਖੂ ਸੇਖੋਂ ਅਰਸ਼ਦੀਪ ਸੇਖੋਂ ਦੇ ਜਿਨ੍ਹਾਂ ਨੇ ਸਾਨੂੰ ਗਰਾਊਂਡ ਤਿਆਰ ਕਰਨ ਚ ਬਹੁਤ ਮਦਦ ਕੀਤੀ ਹੈ ਅਸੀਂ ਉਹਨਾਂ ਦੀ ਸਾਰੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦੀ ਆ ਬਾਈ ਸੁਖੀ ਸੇਖੋਂ ਔਰ ਅਰਸ਼ਦੀਪ ਸੇਖੋਂ ਦੇ ਤੇ ਉਸ ਤੋਂ ਇਲਾਵਾ ਸਾਡੇ ਛੋਟੇ ਛੋਟੇ ਵਲੰਟੀਅਰ ਆ ਰਾਜਨ ਸੱਚੂ ਜਿਨ੍ਹਾਂ ਨੇ ਸਾਨੂੰ ਪਿਛਲੇ ਕਈ ਦਿਨਾਂ ਤੋਂ सहयोग दिता है उन्होंने भी धनवादी हाँ असी बई शक्तिमान गुरकीरत वैसे असी प्यार शक्तिमान कह दें इन्हों का कोई भी आप समाजिक उपराला करते हैं या चाहे सभ्याचारक करते हैं उन्होंने विशेष योगदान होंगे या फुटबॉल का टूरनामेंट है चाहे कबड्डी का एक बई जगदीप मान डेयरी वाले उन्होंने भी असी तह दिलो धनवादी हाँ उन्होंने भी सानू बहुत योगदान दिता है ग्राउंड तैयार करने के साउंड वाले भीर बेनती कृपा करके बैटरी चेंज कर देते साउंड मास्टर जी। हाँ जी भाई गगन डाक्टर भाई बुलाई जाते हैं चीते उन्होंने मिलो। हाँ जी सरदार परमपाल सिंह पम्मी जी का एक बार असी फिर धनवाद करते हैं जिन्होंने सानू ये ग्राउंड जगह दिती है। हाँ जी बाई जी मनदीप भागसर तो उन्होंने वालों विक्की भलूर से जिन्हें जफे लाऊगा 50 रुपये उन्होंने जफे दे जिन्हें जफे लाऊगा बाई मनदीप भागसर तो विक्की भलूर से। हाँ जी बाई जी लाली मान जिन्हों का
ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਇਸ ਟੂਰਨਾਮੈਂਟ ਦੇ ਵਿੱਚ। ਲਾਲੀ ਮਾਨ ਜੀ ਦੇ ਵੀ ਅਸੀਂ, ਲਾਲਜੀਤ ਜੀ ਲਾਲੀ ਮਾਨ ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਦੇ ਸਾਨੂੰ ਯੋਗਦਾਨ ਦਿੱਤਾ ਇਸ ਟੂਰਨਾਮੈਂਟ ਦੇ ਵਿੱਚ। ਬਹੁਤ ਸਹਿਯੋਗ ਹੈ, ਜਨਰੇਟਰ ਉਹਨਾਂ ਦੇ ਸਦਕੇ ਚੱਲ ਰਿਹਾ ਹੈ, ਜਿਹੜੀਆਂ ਲਾਈਟਾਂ ਆਪਾਂ ਨੇ ਦਿਨ ਚੜਾ ਛੱਡਿਆ ਉਹਨਾਂ ਦੇ ਜਨਰੇਟਰ ਨਾਲ ਹੀ ਹੈ। ਇਧਰਲੇ ਪਾਸੇ ਜੋ ਸਾਈਡਾਂ ਨੋਟ ਕਰਵਾ ਦੇਵਾਂ, ਜੋ ਟੀਮ ਭਲੂਰ ਦੀ ਆ ਉਹ ਪਿੰਡ ਵਾਲੇ ਪਾਸੇ ਹੈ ਤੇ ਸੜਕ ਵਾਲੇ ਪਾਸੇ ਟੀਮ ਆ ਜਿਹੜੀ ਅਰਨੀ ਵਾਲੇ ਵਜ਼ੀਰਾਂ ਦੀ ਟੀਮ ਹੈ। ਇਧਰਲੇ ਪਾਸੇ ਜੋ ਟੀਮ ਅਰਨੀ ਵਾਲਾ ਵਜ਼ੀਰਾਂ ਸੜਕ ਵਾਲੇ ਪਾਸੇ ਔਰ ਭਲੂਰ ਦੀ ਟੀਮ ਹੈ ਉਹ ਇਧਰਲੇ ਪਾਸੇ ਪਿੰਡ ਵਾਲੇ ਪਾਸੇ ਆ ਗਈ ਹੈ। ਚੱਲਿਆ ਕਬੱਡੀ ਪਾਉਣ, ਖੇਡ ਮੈਦਾਨ ਦੇ ਵਿੱਚ ਇਸ ਸਮੇਂ ਨੌਜਵਾਨ ਸੰਦੀਪ ਸਿੰਘ ਕਬੱਡੀ ਪਾਉਂਦਾ ਹੋਇਆ, ਵਿੱਕੀ ਹਰੀ ਕੇਕਾਰਾਂ ਦੀ ਧਰਤੀ ਦਾ ਆਹ ਨੌਜਵਾਨ ਹੈ ਜਿਹਦੇ ਜੱਫੇ ਦੇ ਵੱਡੇ ਮਾਣ ਹੋਣਗੇ। ਕੋਟ ਭਾਈ ਦੀ ਧਰਤੀ ਤੇ ਮੋਟਰਸਾਈਕਲ ਜਿੱਤਿਆ ਇਸ ਨੌਜਵਾਨ ਨੇ, ਬੱਲੇ ਬੱਲੇ ਕਰਵਾ ਦਿੱਤੀ, ਜਿੱਥੇ ਬੈਸਟ ਰੇਡਰ ਡਾਕਟਰ ਬਲਜੀਤ ਕਾਲੋਕਿਆਂ ਦੀ ਧਰਤੀ ਦਾ ਚੱਲਿਆ ਕੀਪਾ ਭਲੂਰ ਵਾਲਾ। ਬਾਈ ਫੌਜੀ ਸਾਹਿਬ ਤੇ ਬਹਿ ਜਾਓ, ਕਿਰਪਾ ਕਰਕੇ ਬੇਨਤੀ ਹੈ ਵੀਰੇ ਤੁਹਾਨੂੰ। ਹੈਲੋ, ਹਾਂਜੀ ਬਾਈ ਸ਼ੇਰੇ, ਆਪਣਾ ਸ਼ੇਰਾਂ ਦੀ ਮੰਗ ਹੋ ਰਹੀ ਹੈ ਬਾਹਰੋਂ ਦਰਸ਼ਕਾਂ ਵੱਲੋਂ, ਕਹਿੰਦੇ ਸਮਾਂ ਗੁਜ਼ਰਦਾ ਜਾ ਰਿਹਾ, ਸ਼ੇਰ ਕੋਈ ਤੱਤਾ ਜਾਂ ਸਿੱਟੋ ਇੱਕ ਦਾ। ਹਾਂ ਜ਼ਰੂਰ ਜੀ, ਜਿੰਨੇ ਮੈਂ ਤਾਂ ਬੋਲਦੇ ਨਹੀਂ ਹੈ ਕਿਉਂਕਿ ਮੈਨੂੰ ਤਾਂ ਨਿੱਤ ਸੁਣਦੇ ਆ ਤੇ ਤੁਹਾਨੂੰ ਇਹਨਾਂ ਨੇ ਕਦੇ ਕਿਤੇ ਸੁਣਨਾ। ਕੋਈ ਗੱਲ ਨਹੀਂ ਜੀ, ਬਿਲਕੁਲ ਜ਼ਰੂਰ ਸੁਣਾਵਾਂਗੇ। ਮੈਂ ਪਹਿਲਾਂ ਵੀ ਇੱਕ ਦੋ ਸ਼ੇਰ ਬੋਲੇ ਸੀ, ਥੋੜ੍ਹੀ ਜਿਹੀ ਤੁਸੀਂ ਅੱਗੋਂ ਬੋਲ ਪਏ ਸੀ, ਕੋਈ ਗੱਲ ਨਹੀਂ। ਲਓ ਇਧਰਲੇ ਪਾਸੇ ਕੀਪਾ ਭਲੂਰ ਦੀ ਧਰਤੀ ਦਾ ਪੁਆਇੰਟ ਲੈ ਕੇ ਆਪਣੇ ਪਾਲੇ ਇਸ ਵੇਲੇ ਵਾਪਸ ਆਉਂਦਾ ਹੋਇਆ, ਬੜਾ ਸੋਹਣਾ ਪੁਆਇੰਟ ਪ੍ਰਾਪਤ ਕੀਤਾ ਇਸ ਨੌਜਵਾਨ ਨੇ। ਲਾਓ ਚੱਲਿਆ ਕਬੱਡੀ ਪਾਉਣ, ਜੰਗੀ ਆਣਾ ਤੇ ਗੁਰੂ ਸਰ। ਲਾਓ ਖੇਡ ਮੈਦਾਨ ਵਿੱਚ ਕਰਮਜੀਤ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਲੈ ਵੀ ਸੁਣ ਫਿਰ ਮਨਜਿੰਦਰ ਵੀਰ, ਕਹਿੰਦਾ ਮੁੱਛਾਂ ਕੁੰਡੀਆਂ ਤੇ ਠੋਕ ਕੇ ਪੱਗ ਬੰਨੀ, ਦੂਰੋਂ ਲੱਗਦਾ ਜੋ ਨਵਾਬ ਆਉਂਦਾ, ਕਿੱਥੋਂ ਮਿਲੂਗੀ ਪੀਣ ਨੂੰ ਵੱਧ ਦਾਰੂ, ਫਿਰ ਇਹਨਾਂ ਗੱਲਾਂ ਦਾ ਹਿਸਾਬ ਲਾਉਂਦਾ, ਕਹਿੰਦੇ ਹੋਣਗੇ ਲੋਕ ਤਾਂ ਮੁਫਤ ਖੋਰਾ, ਉਹ ਕਦੇ ਕਦੇ ਵਿੱਚ ਦਿਮਾਗ ਆਉਂਦਾ ਤੇ ਮੱਖਣ ਬਰਾੜਾ ਉਨੀ ਸ਼ਰਮ ਨਹੀਂ ਆਉਂਦੀ, ਪੀ ਕੇ ਮੁਫਤ ਦੀ ਜਿੰਨਾ ਸਵਾਦ ਆਉਂਦਾ, ਪੀ ਕੇ ਮੁਫਤ ਦੀ ਜਿੰਨਾ ਸਵਾਦ ਆਉਂਦਾ। ਵਾਹ ਜੀ ਵਾਹ, ਤਾੜੀ ਲਾ ਦਿਓ ਬਈ। ਇਧਰਲੇ ਪਾਸੇ ਖੇਡ ਮੈਦਾਨ ਵਿੱਚ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਵੱਖਰਾ ਜਿਹਾ ਸਟਾਈਲ ਇਸ ਨੌਜਵਾਨ ਦਾ ਜੋ ਕਬੱਡੀ ਪਾ ਰਿਹਾ ਇਸ ਵੇਲੇ ਗੋਲੂ। ਇਧਰਲੇ ਪਾਸੇ ਭਿੰਡੀ ਤੇ ਗੋਲੂ ਦੀ ਟੱਕਰ ਹੋ ਗਈ ਹੈ, ਮੈਦਾਨ ਦੇ ਵਿੱਚ ਭਿੰਡੀ ਪਰ ਇੱਕ ਪਾਸੇ ਬਹੁਤ ਵਧੀਆ ਨੌਜਵਾਨ ਇਸ ਵੇਲੇ ਗੋਲੂ ਪੁਆਇੰਟ ਦਾ ਵਾਧਾ ਕਰਦਾ ਹੈ। ਹਾਂਜੀ, ਉਧਰੋਂ ਵਿੱਕੀ ਭਲੂਰ ਤੇ ਹਰੇਕ ਜੱਫੇ ਤੇ ਲੱਗਿਆ ਜੀ 50 ਰੁਪਏ ਮਨਦੀਪ ਭਾਗ ਸਰ ਵੱਲੋਂ, ਮਨਦੀਪ ਭਾਗ ਸਰ ਉਹਨਾਂ ਵੱਲੋਂ ਵਿੱਕੀ ਹਰੀ ਕੇ ਕਲਾਂ ਵਾਲਾ। ਪਾਣੀ ਬਾਈ ਜੀ ਅੰਦਰ ਭੇਜ ਦਿਓ, ਸ਼ਕਤੀ ਬਾਈ ਜੀ। ਉਧਰਲੇ ਪਾਸੇ ਵੈਰੋ ਕਹਿੰਦੇ ਕਬੱਡੀ ਕੱਪ ਦਾ ਉੱਤਮ ਜਾਫੀ ਹੈ ਵਿੱਕੀ ਹਰੀ ਕੇ ਕਲਾਂ ਦਾ ਨੁਗਰਾ ਘੋੜਾ ਜਿੱਤਿਆ ਇਸ ਨੌਜਵਾਨ ਨੇ। ਲਓ ਪੁਆਇੰਟ ਲੈ ਕੇ ਆ ਗੱਭਰੂ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਕੀਪੇ ਭਲੂਰ ਦੇ ਹਿੱਸੇ ਦੇ ਵਿੱਚ ਆਈ ਹੈ, ਕੀਪਾ ਚੱਲਿਆ ਕਬੱਡੀ ਪਾਉਣ, ਇਹ ਆ ਭਲੂਰ ਦਾ ਕੀਪਾ ਵਾਧਾ ਹੋਇਆ। ਉਧਰਲੇ ਪਾਸੇ ਬੜੇ ਵਧੀਆ ਖਿਡਾਰੀ ਨੌਜਵਾਨ ਮੈਂ ਦੇਖਦਾ ਹੈ, ਭਿੰਡੀ ਹੁਣੀ ਬਲਜੀਤ ਦੀਪੂ ਵਰਗੇ ਮੋਨੂ ਵਰਗੇ ਚਾਰ ਖਿਡਾਰੀ ਨੇ, ਔਰ ਅਗਲੀ ਟੀਮ ਨੂੰ ਬੇਨਤੀ ਹੈ ਉਹ ਵੀ ਜਲਦੀ ਨਾਲ ਕਿਰਪਾ ਕਰਕੇ ਗਰਾਊਂਡ ਦੇ ਲਾਗੇ ਆ ਜਾਣ। ਜੰਗੀ ਆਣਾ ਗੁਰੂ ਸਰ ਦੀ ਟੀਮ ਪਹੁੰਚ ਚੁੱਕੀ ਹੈ, ਜੰਗੀ ਆਣਾ ਚੱਲ ਓਏ ਸੋਹਣਿਆ ਪਾ ਕਬੱਡੀ ਨੌਜਵਾਨ, ਚੱਲਿਆ ਕਬੱਡੀ ਪਾਉਣ। ਇਸ ਸਮੇਂ ਮੈਂ ਦੇਖਦਾ ਚਾਰ ਸਟਾਪਰ ਨੇ, ਬਸੰਤ ਹੈ ਭਲੂਰ ਦੀ ਧਰਤੀ ਦਾ, ਬਹੁਤ ਵਧੀਆ ਜੱਫਾ ਮਾਰ ਕੇ ਇਸ ਸਮੇਂ ਕੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਇੱਕ ਲੱਖਾ ਜਿਹਾ ਪੁਆਇੰਟ ਜੋੜ ਦਿੱਤਾ ਇਸ ਨੌਜਵਾਨ ਨੇ। ਕਹਿੰਦੇ ਵਾਰ ਵਾਰ ਨਾ ਪਿੰਡ ਦਾ ਬਣੇ ਮੋਢੀ, ਵਾਰ ਵਾਰ ਨਾ ਪਿੰਡ ਦਾ ਬਣੇ ਮੋਢੀ, ਜਿਹੜਾ ਲੋਕਾਂ ਦਾ ਨਹੀਂ ਇਨਸਾਫ ਕਰਦਾ, ਕਲ ਯੁੱਗ ਦੀ ਹੁੰਦੀ ਹੈ ਜਿੱਤੋ ਤੋਂ ਧੀ ਦਾ ਕਤਲ ਕੁੱਖ ਵਿੱਚ ਜਦ ਬਾਪ ਕਰਦਾ, ਫਸੇ ਬੰਦੇ ਦੀ ਜਿਹੜਾ ਜ਼ਮੀਨ ਲੈਂਦਾ ਉਹਨੂੰ ਰੱਬ ਨਾ ਕਦੇ ਮਾਫ ਕਰਦਾ, ਦੁਨੀਆਦਾਰੀ ਦੇ ਉਲਟੇ ਵਹਿਣ ਹੋ ਗਏ, ਜੰਗੀ ਰਾਣੇ ਦਾ ਤਾਰ ਤਾਂ ਗੱਲ ਸਾਫ ਕਰਦਾ, ਜੰਗੀ ਰਾਣੇ ਦਾ ਤਾਰ ਤਾਂ ਗੱਲ ਸਾਫ ਕਰਦਾ। ਚੱਲ ਓਏ ਕਰਮਜੀਤ ਸਿੰਘ ਪਾਗ ਦੀ ਕਬੱਡੀ ਨੌਜਵਾਨ। ਉਧਰਲੇ ਪਾਸੇ ਵਿੱਕੀ ਉੱਚਾ ਲੰਮਾ ਕਰਦਾ ਇਸ ਨੌਜਵਾਨ ਦਾ, ਉਮਰ ਛੋਟੀ ਹੈ, ਜਗਦੀਪ ਬਰਾੜ ਕਬੱਡੀ ਕੋਚ ਹਰੀ ਕੇਕੇ ਵਾਲਿਆਂ ਦਾ ਚੰਡਿਆ ਹੋਇਆ, ਪਰ ਸਿੱਖ ਸਰਦਾਰ ਗੱਭਰੂ ਹੈ।
ਇਸ ਸਮੇਂ ਕੈਂਚੀ ਪਾ ਦਿੱਤੀ ਹੈ, ਨਿਆਣਾ ਪੈ ਗਿਆ, ਬਹੁਤ ਵਧੀਆ ਬਿਹਤਰੀਨ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਪੁਆਇੰਟ ਭਲੂਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਜਿੰਨੇ ਵੀ ਸਾਡੇ ਪੰਜਾਬੀ ਵੀਰ ਪਹੁੰਚੇ, ਦਰਸ਼ਕ ਵੀਰ ਪਹੁੰਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸਾਡੇ ਸਤਿਕਾਰ ਦੇ ਯੋਗ ਮੰਚ ਤੇ ਬਿਰਾਜਮਾਨ ਮਾਨਯੋਗ ਸ਼ਖਸੀਅਤਾਂ, ਮੈਂ ਬੜਾ ਧੰਨਵਾਦੀ ਅਮਨਦੀਪ ਸਿੰਘ ਜੀ ਮਾਨ, ਸਬ ਇੰਸਪੈਕਟਰ ਵਿਜੀਲੈਂਸ ਬਿਊਰੋ ਫਾਜ਼ਿਲਕਾ, ਜੋ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ ਇਸ ਟੂਰਨਾਮੈਂਟ ਲਈ ਸਮਾਂ ਕੱਢਿਆ, ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਹੈ। ਚੱਲ ਸੁਣਿਆ ਪਾ ਕਬੱਡੀ ਨੌਜਵਾਨਾਂ, ਲੈ ਵੀ ਵਿੱਕੀ ਇਹ ਨੌਜਵਾਨ ਸਟਾਰ ਹੈ। ਹਾਂਜੀ ਰਾਜਨ ਤੇ ਸੱਚੂ ਨੂੰ ਬਾਈ ਨੂੰ ਬੇਨਤੀ ਹੈ ਬਈ ਕਲੀ ਪਾ ਦਿਓ ਸਾਈਡਾਂ ਤੇ ਰਾਜਨ। ਇਧਰਲੇ ਪਾਸੇ ਬਹੁਤ ਸੋਹਣਾ ਜੋ ਮੈਚ ਇਸ ਵੇਲੇ ਖੇਡਿਆ ਜਾ ਰਿਹਾ ਹੈ, ਜੰਗੀ ਆਣਾ ਤੇ ਗੁਰੂ ਸਰ ਦਾ ਕੁਆਟਰ ਫਾਈਨਲ ਜੋ ਮੈਚ ਬਾਕੀ ਸਾਡੇ ਕੋਲੇ, ਉਸ ਤੋਂ ਬਾਅਦ ਦੋ ਸੈਮੀ ਫਾਈਨਲ ਇੱਕ ਫਾਈਨਲ, ਚਾਰ ਮੈਚ ਨੇ ਕਾਂਟੇਦਾਰ ਤੇ ਚਾਰੇ ਮੈਚ ਤੁਸੀਂ ਵੇਖ ਕੇ ਜਾਣੇ ਹੈ। ਮੈਂ ਦਰਸ਼ਕ ਵੀਰਾਂ ਦਾ ਬੜਾ ਧੰਨਵਾਦੀ ਹੈ ਜੋ ਬੜੇ ਪਿਆਰ ਦੇ ਨਾਲ ਬੈਠੇ ਇਸ ਮੈਚ ਦਾ ਆਨੰਦ ਮਾਣਿਆ। ਪਿਤਾ ਸਮਾਨ ਬਜ਼ੁਰਗ ਬਾਪੂ ਬੈਠੇ ਹੈ, ਮੇਰੇ ਵੀਰ ਭਰਾ ਬੱਚੇ ਬੈਠੇ ਹੈ, ਆਹ ਦੇਖੋ ਕੋਈ ਟਰੈਕਟਰ ਤੇ ਆ ਗਿਆ, ਕੋਈ ਮੋਟਰਸਾਈਕਲ ਤੇ ਆ ਗਿਆ, ਕੋਈ ਟਰਾਲੀਆਂ ਤੇ ਚੜ੍ਹ ਕੇ ਆ ਗਏ ਹੈ, ਕੋਈ ਗੱਡੀਆਂ ਜੀਪਾਂ ਕਾਰਾਂ ਲੈ ਕੇ ਆ ਗਏ। ਸਾਰੇ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਲਓ ਇਧਰਲੇ ਪਾਸੇ ਗੱਭਰੂ ਦੀ ਪਾਈ ਹੋਈ ਰੇਡ, ਆਹ ਦੇਖ ਲਓ ਵੀ ਵਿੱਕੀ ਹਰੇਕ ਕਲਾਂ ਦੀ ਧਰਤੀ ਦਾ ਉੱਭਰਦਾ ਹੋਇਆ ਖਿਡਾਰੀ, ਉਮਰ ਛੋਟੀ ਪਰ ਹੌਸਲੇ ਬੁਲੰਦ ਇਸ ਨੌਜਵਾਨ ਦੇ, ਬਹੁਤ ਵਧੀਆ ਪੁਆਇੰਟ ਪ੍ਰਾਪਤ ਕਰਦਾ ਹੋਇਆ। ਲੈ ਵੀ ਕੁਲਵਿੰਦਰ ਸਾਈਡ ਤੇ ਹੋ ਕੇ ਬਹਿ ਜਾਓ ਵੀਰ, ਬਣ ਕੇ ਬੇਨਤੀ ਹੈ। ਚੱਲ ਓਏ ਕੀਪਿਆ ਪਾ ਕਬੱਡੀ, ਲਓ ਦੋਨੋਂ ਟੀਮਾਂ ਗੁਰੂ ਸਰ ਤੇ ਜੰਗੀ ਵਾਲਾ ਇਸ ਵੇਲੇ ਪਹੁੰਚ ਚੁੱਕੀਆਂ ਹੈ, ਦੋਨੋਂ ਟੀਮਾਂ ਨੂੰ ਇੱਥੇ ਗਰਾਊਂਡ ਦੇ ਵਿੱਚ ਆਉਣ ਤੇ ਧੰਨਵਾਦ ਹੈ। ਲਓ ਕੀਪਾ ਭਲੂਰ ਦਾ ਬਲਜੀਤ ਸਿੰਘ ਹੈ, ਅੱਗੇ ਦੀਪਾ ਤੇ ਭਿੰਡੀ ਹੋਣੀ ਮੋਨੂ ਹੋਣੀ ਚਾਰ ਜਾਫੀ ਹੈ, ਇਹ ਆ ਬਲਜੀਤ ਸਿੰਘ, ਇੱਕ ਸੈਦੋ ਵਾਲਾ ਬਲਜੀਤ ਘੋੜੀਆਂ ਰੱਖਣ ਦਾ ਸ਼ੌਂਕੀ ਹੈ, ਕਬੱਡੀ ਦਾ ਸਟਾਰ ਜਿੱਥੋਂ ਦੇ ਮੱਖਣ, ਸੈਦੋ ਹੋਣੀ ਜਿੱਥੋਂ ਦਾ ਜੀਤਾ ਮੌੜ, ਮੇਰੇ ਵੀਰੇ ਕਿ ਖੜੇ ਮਾਰਨ ਥਾਪੀ ਟੋਚੀ ਲੱਖਾਂ ਦੁਆਰਾ ਲਾਲੀ, ਲੋਕੀ ਗੱਲਾਂ ਕਰਨ ਖੜੇ ਮੰਦਰ ਭੀਮਾ ਮੁੜਨ ਕਦੇ ਨਾ ਖਾਲੀ, ਵੈਲੀ ਭੱਜ ਤੁਰਿਆ ਜੀਤੇ ਮੌੜ ਨੂੰ ਪੰਗਾ ਪਾ ਕੇ, ਆ ਸਿੰਘ ਫਾਸ ਕੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਇਹ ਆ ਬਸੰਤ ਭਲੂਰ ਦੀ ਧਰਤੀ ਦਾ ਮੇਰੇ ਵੀਰੇ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਬੱਲੇ ਬੱਲੇ ਕਰਵਾਉਂਦਾ ਹੋਇਆ ਔਰ 30 ਸੈਕਿੰਡ ਦਾ ਬੀਤਦਾ ਹੋਇਆ ਟਾਈਮ ਤੇ ਪੁਆਇੰਟ ਭਲੂਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਬਹੁਤ ਧੰਨਵਾਦ। ਮੈਚ ਦੀ ਸਮਾਪਤੀ ਹੈ ਜੀ, ਚੱਲਦੇ ਮੈਚ ਦੇ ਵਿੱਚੋਂ ਭਲੂਰ ਦੀ ਟੀਮ ਜੇਤੂ ਟੀਮ ਹੈ ਤੇ ਮੈਂ ਹੁਣ ਬੇਨਤੀ ਕਰਾਂ ਵੀ ਟਾਈਆਂ ਪਾ ਦਿਓ ਸੈਮੀ ਫਾਈਨਲ ਮੈਚ ਦੀਆਂ, ਬਾਈ ਜੀ ਟਾਈਆਂ ਪਾ ਦਿਓ ਜੇਤੂ ਰੱਖ ਕੇ ਸੈਮੀ ਫਾਈਨਲ ਮੈਚ ਦੀਆਂ। ਦਰਸ਼ਨ ਸਿੰਘ ਜੀ ਯੋਗਾਨੰਦ, ਮੈਂ ਬੇਨਤੀ ਕਰਾਂਗਾ ਜੋ ਅੱਗੇ ਸੈਮੀ ਫਾਈਨਲ ਦੀਆਂ ਟਾਈਆਂ ਪਾ ਦਿੱਤੀਆਂ ਜਾਣ। ਅਗਲੀਆਂ ਵੀ ਟਾਈਆਂ ਪਵਾਓ ਜੀ ਸੈਮੀਫਾਈਨਲ ਦੀਆਂ, ਜੇਤੂ ਰੱਖ ਕੇ ਗਗਨਦੀਪ ਡਾਕਟਰ ਵੀਰ ਨੂੰ ਬੇਨਤੀ ਹੈ ਟਾਈਆਂ ਪਾ ਦਿੱਤੀਆਂ ਜਾਣ। ਗੁਰੂ ਸਰ ਤੇ ਜੰਗੀ ਆਣਾ, ਉਸ ਤੋਂ ਬਾਅਦ ਦੋ ਜਿਹੜੇ ਮੈਚ ਸੈਮੀਫਾਈਨਲ ਹੋਣਗੇ ਔਰ ਉਸ ਤੋਂ ਬਾਅਦ ਇੱਕ ਫਾਈਨਲ ਆਪਣੇ ਕੋਲ, ਇਹ ਕੁਆਟਰ ਫਾਈਨਲ, ਚਾਰ ਮੈਚ ਟੋਟਲ ਜਿਹੜੇ ਬਾਕੀ ਆ ਅੱਜ ਇਸ ਕਬੱਡੀ ਕੱਪ ਦੇ। ਬਾਂਬ ਪਿੰਡ ਜ਼ਿਲ੍ਹਾ ਮੁਕਤਸਰ ਸਾਹਿਬ ਦੀ ਧਰਤੀ ਹੈ, ਸਾਰਿਆਂ ਦਾ ਸਾਡੇ ਰੈਫਰੀ ਵੀਰ ਬੜੇ ਸਤਿਕਾਰ ਦੇ ਯੋਗ ਅਸ਼ੋਕ ਜੈਤੋ ਜੀ, ਕਬੱਡੀ ਕੋਚ
ਰਿੱਕੀ ਸਾਡੇ ਵੀਰ ਜਗਦੀਪ ਬਰਾੜ ਜੀ ਹਰੀ ਕੀ ਕਾਲਾਂ ਵਾਲੇ ਕਬੱਡੀ ਕੋਚ ਜਸਵੰਤ ਸਿੰਘ ਜੀ ਰੋੜੀਕਪੁਰਾ ਸਰਪੰਚ ਸਾਹਿਬ ਸਾਬਕਾ ਨਾਲ ਹੀ ਬਲਾਕ ਸੰਮਤੀ ਮੈਂਬਰ ਵੀ ਨੇ ਤੇ ਨਾਲ ਹੀ ਸਾਡੇ ਨਾਲ ਕਬੱਡੀ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਔਰ ਸਾਡੇ ਬਾਪੂ ਜੀ ਦਰਸ਼ਨ ਸਿੰਘ ਜੀ ਜੋਗਾਨੰਦ ਬੜੇ ਸਤਿਕਾਰ ਦੇ ਯੋਗ ਸੁਖਮੰਦਰ ਸਿੰਘ ਜੀ ਫਿੱਡੇ ਕਲਾਂ ਜ਼ਿਲ੍ਹਾ ਫਰੀਦਕੋਟ ਦੀ ਧਰਤੀ ਹੈ ਬਾਬੇ ਫਰੀਦ ਦੀ ਧਰਤੀ ਬਹੁਤ ਬਹੁਤ ਧੰਨਵਾਦ ਹੈ ਸਾਰੇ ਸਾਡੇ ਅੰਪਾਇਰ ਵੀਰਾਂ ਦਾ ਮੈਚ ਜੰਗੀਆਣਾ ਤੇ ਗੁਰੂ ਸਰ ਲਓ ਜੀ ਜੰਗੀਆਣੇ ਦੀ ਟੀਮ ਆ ਜਿਹੜੀ ਇਸ ਵੇਲੇ ਸ਼ਾਰਕ ਵਾਲੇ ਪਾਸੇ ਹੈ ਟਾਈਆਂ ਪਾ ਦਿਓ ਜੀ ਸੈਮੀਫਾਈਨਲ ਦੀਆਂ ਬੇਨਤੀਆਂ ਮੇਰੀ ਗੁਰੂ ਸਰ ਦੀ ਟੀਮ ਆ ਜਿਹੜੀ ਪਿੰਡ ਵਾਲੇ ਪਾਸੇ ਚਲੀ ਗਈ ਹੈ ਗੁਰੂ ਸਰ ਦੀ ਟੀਮ ਪਿੰਡ ਵਾਲੇ ਪਾਸੇ ਔਰ ਜੰਗੀਆਣੇ ਦੀ ਟੀਮ ਜਿਹੜੀ ਸ਼ਾਰਕ ਵਾਲੇ ਪਾਸੇ ਹੈ ਪਹਿਲੀ ਕਬੱਡੀ ਕਾਲਾ ਇਸ ਵੇਲੇ ਧਨੌਲੇ ਦੀ ਧਰਤੀ ਦਾ ਮੈਦਾਨ ਦੇ ਵਿੱਚ ਇਸ ਵੇਲੇ ਵਾਧਾ ਹੋਇਆ ਆਓ ਦੇਖ ਲਿਆ ਵੀ ਗੁਰੂ ਸਰ ਵਾਲਾ ਇਸ ਸਮੇਂ ਕੋਸ਼ਿਸ਼ ਕਰਦਾ ਪਰ ਪੁਆਇੰਟ ਲੈ ਕੇ ਕਾਲਾ ਧਨੌਲੇ ਵਾਲਾ ਆਪਣੇ ਪਾਲੇ ਵਾਪਸ ਆਉਂਦਾ ਹੋਇਆ ਚੱਲ ਵੀ ਨੌਜਵਾਨਾਂ ਚੱਲਿਆ ਕਬੱਡੀ ਪਾਉਣ ਅਰਸ਼ੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਉਧਰਲੇ ਪਾਸੇ ਗੁਰਪ੍ਰੀਤ ਜੰਗੀਆਣਾ ਕਬੱਡੀ ਦਾ ਥੰਮ ਜਾਫੀ ਹੈ ਉਹਦੇ ਨਾਲ ਮੈਂ ਦੇਖਦਾ ਵੀ ਪਾਲੀ ਹੁਣੇ ਇੱਕ ਪਾਸੇ ਕੁਲਵਿੰਦਰ ਹੈ ਲਓ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਦਵਿੰਦਰ ਸਿੰਘ ਹੈ ਦੂਸਰੇ ਪਾਸੇ ਕੁਲਵਿੰਦਰ ਸਿੰਘ ਇਹ ਹੈ ਜੰਗੀਆਣੇ ਦਾ ਕੁਲਵਿੰਦਰ ਇਸ ਵੇਲੇ ਜੱਫਾ ਮਾਰ ਕੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਅਗਲੀ ਕਬੱਡੀ ਕੌਰਾ ਸੇਲਵਰੇ ਵਾਲਾ ਇਧਰਲੇ ਪਾਸੇ ਚੱਲਿਆ ਕਬੱਡੀ ਪਾਉਣ ਹੈਪੀ ਸਾਡਾ ਵੀਰ ਪਹੁੰਚ ਗਿਆ ਨਾਲ ਹੀ ਬਾਈ ਪ੍ਰਦੀਪ ਟੈਣੇ ਹੋਣੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ ਸੇਵਕ ਮਾਨੂਕਿਆਂ ਵਾਲਾ ਸਾਡਾ ਵੀਰ ਡਿੰਪੀ ਬਾਈ ਲੱਖਾ ਢਿੱਲੋਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਧਰਲੇ ਪਾਸੇ ਕੌਰਾ ਸੇਲਵਰੇ ਵਾਲਾ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ ਫੌਜੀ ਗੁਰੂ ਸਰ ਦੀ ਧਰਤੀ ਦਾ ਜਿੱਥੋਂ ਦਾ ਸ਼ਿਵਜੀ ਭਲਵਾਨ ਕਹਿੰਦੇ ਕੁਸ਼ਤੀ ਦੇ ਖੇਤਰ ਦੇ ਵਿੱਚ ਗੁਰੂ ਸਰ ਦਾ ਨਾਂ ਉੱਚਾ ਕੀਤਾ ਸ਼ਿਵਜੀ ਭਲਵਾਨ ਦੇ ਪੇਂਡੂ ਜੋ ਪਿੰਡ ਵਾਲੇ ਪਾਸੇ ਖੇਡ ਰਹੇ ਹੈ ਪਰ ਕੌਰਾ ਸੇਲਵਰੇ ਦਾ ਪੁਆਇੰਟ ਲੈ ਕੇ ਆਪਣੇ ਪਾਲੇ ਇਸ ਵੇਲੇ ਵਾਪਸ ਜਾਂਦਾ ਹੋਇਆ ਮਣੀ ਸੁਖਨੇ ਦੀ ਧਰਤੀ ਦਾ 65 ਕਿੱਲੋ ਭਾਰ ਹੈ ਇਸ ਖਿਡਾਰੀ ਦਾ ਇਹ ਹੈ ਮਣੀ ਸੁਖਨੇ ਵਾਲਾ ਕਬੱਡੀ ਪਾਉਂਦਾ ਹੋਇਆ ਉਧਰਲੇ ਪਾਸੇ ਪਾਲੀ ਇੱਕ ਪਾਸੇ ਕੁਲਵਿੰਦਰ ਹੋਣੀ ਹੈ ਸੋਨੀ ਤੇ ਗੁਰਪ੍ਰੀਤ ਵਰਗੇ 4 ਕਬੱਡੀ ਦੇ ਸਟਾਰ ਨੇ ਆਹ ਵੇਖੋ ਪਾਲੀ ਕਰਦਾ ਹੋਇਆ ਟਰਾਈ ਪਰ ਪੁਆਇੰਟ ਜੰਗੀਆਣੇ ਦੀ ਟੀਮ ਦੇ ਹਿੱਸੇ 1 ਅੰਕ ਦਾ ਇਹ ਨੌਜਵਾਨ ਵਾਧਾ ਕਰਦਾ ਹੋਇਆ ਚੱਲਿਆ ਗੁਰਵਿੰਦਰ ਸਿੰਘ ਕਬੱਡੀ ਪਾਉਣ ਅੱਗੇ ਸੈਮੀਫਾਈਨਲ ਦੀਆਂ ਟਾਈਆਂ ਜੋ ਮੈਚਾਂ ਦੀ ਲਿਸਟ ਹੈ ਪਹੁੰਚਦੀ ਕਰ ਦਿਓ ਅਗਲੇ ਸੈਮੀਫਾਈਨਲ ਮੁਕਾਬਲੇ ਹੋਣਗੇ ਇਸ ਮੈਦਾਨ ਦੇ ਅੰਦਰ ਲਓ ਪੁਆਇੰਟ ਲੈ ਕੇ ਇਹ ਨੌਜਵਾਨ ਆਪਣੇ ਪਾਲੇ ਵਾਪਸ 1 ਪੁਆਇੰਟ ਦਾ ਵਾਧਾ ਕਰਦਾ ਹੋਇਆ ਕਿ ਪੈਸੇ ਪਿੱਛੇ ਭੱਜਦੀ ਹੈ ਕੁੱਲ ਦੁਨੀਆ ਹਾਂਜੀ ਹਾਂਜੀ ਬਾਈ ਜੀ ਉਹ ਟਾਈਆਂ ਜਿਹੜੀਆਂ ਸੈਮੀਫਾਈਨਲ ਦੀਆਂ ਉਹ ਪੈਣ ਲੱਗੀਆਂ 362 ਵਾਲੇ ਵੀਰੇ ਨੂੰ ਬੇਨਤੀ ਹੈ ਕਿ ਉਹ ਇੱਧਰ ਸਟੇਜ